ਪ੍ਰਾਈਮ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕੁਲਦੀਪ ਕੌਰ। ਸ਼ੁਰੂਆਤ ਅਹਿਮ ਖਬਰ ਦੇ ਨਾਲ ਕਰਾਂਗੇ। ਪੰਜਾਬ 'ਚ ਕੋਲਡ ਡਰਿਫਟ ਕੱਪ ਸਿਰਪ ਤੇ ਬੈਨ ਲਗਾ ਦਿੱਤਾ ਗਿਆ। ਕੱਪ ਸਿਰਪ 'ਚ ਜ਼ਹਿਰੀਲਾ ਕੈਮੀਕਲ ਪਾਇਆ ਗਿਆ ਹੈ। ਪੰਜਾਬ ਦੇ ਜੁਆਇੰਟ ਕਮਿਸ਼ਨ ਨੇ ਇਸ ਤੇ ਬੈਨ ਲਗਾਇਆ ਹੈ। ਕੋਲਡ ਡਰਿਫਟ 'ਚ 46.28% ਡਾਇਲਥੀਨ ਗਲਾਈਕੋਲ ਪਾਇਆ ਗਿਆ ਹੈ। ਸਿਰਪ ਦੀ ਵਿਕਰੀ ਤੇ ਤੁਰੰਤ ਰੋਕ ਲਗਾ ਦਿੱਤੀ ਗਈ ਹੈ। ਦੇਸ਼ ਭਰ ਵਿੱਚ ਬੱਚਿਆਂ ਨੂੰ ਖੰਘ ਦੀ ਦਵਾਈ ਵਜੋਂ ਦਿੱਤੇ ਜਾਣ ਵਾਲੇ ਕਫ ਸਿਰਪ ਕੋਲਡ ਡਰਿਫਟ ਤੇ ਪੰਜਾਬ ਸਰਕਾਰ ਨੇ ਬੈਨ ਲਗਾ ਦਿੱਤਾ ਹੈ। ਪੰਜਾਬ ਸਰਕਾਰ ਨੇ ਇਸ ਕਫ ਸਿਰਪ ਤੇ ਪੰਜਾਬ ਦੇ ਵਿੱਚ ਇਸਤੇਮਾਲ ਜਾਂ ਸਪਲਾਈ ਕਰਨ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। ਮੱਧ ਪ੍ਰਦੇਸ਼ ਵਿੱਚ ਇਸ ਦਵਾਈ ਕਾਰਨ 10 ਤੋਂ ਵੱਧ ਬੱਚਿਆਂ ਦੀ ਮੌਤ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ। ਸਿਹਤ ਵਿਭਾਗ ਵੱਲੋਂ ਵੀ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਪੰਜਾਬ ਦੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਨੇ ਕਿਹਾ ਕਿ ਕੋਲਡ ਡਰਿਫਟ ਸਿਰਪ ਵਿੱਚ ਮਿਲਾਵਟ ਪਾਈ ਗਈ ਹੈ। ਇਸ ਦੇ ਵਿੱਚ 46.28% ਡਾਇਥੀਲੀਨ ਗਲਾਈਕੋਲ ਨਾਮ ਦਾ ਤੱਤ ਪਾਇਆ ਗਿਆ, ਜੋ ਕਿ ਸਿਹਤ ਲਈ ਹਾਨੀਕਾਰਕ ਹੈ। ਇਸ ਸਿਰਪ ਦੀ ਥੋੜੀ ਜਿਹੀ ਓਵਰਡੋਜ਼ ਵੀ ਬੱਚੇ ਦੇ ਲਈ ਜਾਨਲੇਵਾ ਸਿੱਧ ਹੋ ਸਕਦੀ ਹੈ। ਸਰਕਾਰ ਵੱਲੋਂ ਜਾਰੀ ਕੀਤੇ ਗਏ ਆਦੇਸ਼ਾਂ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਸਾਰੇ ਪਰਚੂਨ ਵਿਕਰੇਤਾ, ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ, ਹਸਪਤਾਲ, ਸਿਹਤ ਸੰਭਾਲ ਸੰਸਥਾਵਾਂ ਆਦਿ ਇਸ ਉਤਪਾਦ ਨੂੰ ਖਰੀਦਣ ਜਾਂ ਵੇਚਣ ਜਾਂ ਇਸ ਦੀ ਵਰਤੋਂ ਨਾ ਕਰਨ। ਜੇਕਰ ਇਸ ਦਵਾਈ ਦਾ ਕੋਈ ਵੀ ਸਟਾਕ ਰਾਜ ਵਿੱਚ ਉਪਲਬਧ ਹੈ ਤਾਂ ਇਸ ਦੀ ਜਾਣਕਾਰੀ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਨੂੰ ਦਿੱਤੀ ਜਾਵੇ। ਮੱਧ ਪ੍ਰਦੇਸ਼ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਪੰਜਾਬ ਸਰਕਾਰ ਨੇ ਵੱਡਾ ਐਕਸ਼ਨ ਲਿਆ। ਸਾਡੇ ਨਾਲ ਡਾਕਟਰ ਬਲਬੀਰ ਮੌਜੂਦ ਨੇ। ਡਾਕਟਰ ਸਾਹਿਬ, ਕਿੱਦਾਂ ਦੇਖਿਆ ਜਾਵੇ ਪੰਜਾਬ ਦੇ ਵਿੱਚ ਅੱਜ ਇੱਕ ਕੌਫ ਸਿਰਪ ਨੂੰ ਜਿਹੜਾ ਬੈਨ ਕੀਤਾ ਗਿਆ, ਕਿਸ ਤਰੀਕੇ ਨਾਲ ਐਕਸ਼ਨ ਲਿੱਤਾ ਗਿਆ ਸਰ? ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਬਹੁਤ-ਬਹੁਤ ਧੰਨਵਾਦ। ਤੁਹਾਡਾ ਬੜਾ ਇੰਪੋਰਟੈਂਟ ਵਿਸ਼ਾ ਹੈਗਾ ਜੀ ਇਹ। ਮੱਧ ਪ੍ਰਦੇਸ਼ ਦੇ ਵਿੱਚ 16 ਬੱਚਿਆਂ ਦੀ ਡੈਥ ਹੋਈ ਹੈ ਜੀ, ਕੋਲਡ ਡਰਿਫਟ ਕਰਕੇ ਕਫ ਸਿਰਪ ਹੈਗਾ ਜੀ, ਔਰ ਉਹਦੇ ਚ ਜਿਹੜੀ ਅਡਲਟ੍ਰੇਸ਼ਨ ਹੈਗੀ ਹੈ, ਜਿਹਨੂੰ ਅਸੀਂ ਇੱਕ ਪ੍ਰੀਜ਼ਰਵੇਟਿਵ ਹੁੰਦਾ ਜਿਹਨੂੰ ਡਾਈਥਾਈਲ ਗਲਾਈਕੋਲ ਕਹਿੰਦੇ ਆ ਅਸੀਂ, ਜੀ, ਉਹ ਇੰਡਸਟਰੀਅਲ ਗ੍ਰੇਡ ਹੁੰਦਾ। ਉਹਦੇ ਚ ਉਹਨਾਂ ਨੇ ਜਿਹੜੀ ਕੰਪਨੀ ਹੈਗੀ ਆ ਉਹ ਸ੍ਰੀਸਨ ਫਾਰਮਾਸਿਊਟੀਕਲ ਕਰਕੇ ਹੈਗੀ ਆ, ਮਥੁਰਾ ਦੇ ਵਿੱਚ ਤੇ ਤਾਮਿਲਨਾਡੂ ਦੇ ਵਿੱਚ, ਜੀ, ਕਾਂਚੀਪੁਰਮ ਦੇ ਵਿੱਚ। ਇਹ ਅਸੀਂ ਜਿਹੜੀ ਪੰਜਾਬ ਦੀ ਮਾਰਕੀਟ ਚੋਂ ਸਾਰੀ ਮੈਂ ਵਿਡਰਾਅ ਕਰ ਲਈ ਹੈ ਜੀ। ਇਹ ਜੀ, ਸਾਡੇ ਜਿੰਨੇ ਵੀ ਡਰੱਗ ਕੰਟਰੋਲ ਅਫਸਰਸ ਹੈਗੇ ਆ, ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਡਾਕਟਰਸ ਆ, ਹੋਰ ਜਿੰਨੇ ਵੀ ਕੈਮਿਸਟ ਐਸੋਸੀਏਸ਼ਨ ਆ, ਸਾਰਿਆਂ ਨੂੰ ਅਸੀਂ ਇਨਫੋਰਮ ਕਰਤਾ ਜੀ ਕਿ ਇਹਦੀ ਪੰਜਾਬ ਦੇ ਵਿੱਚ ਸੇਲ ਨਹੀਂ ਕਰਨੀ, ਇਹਨੂੰ ਵਿਡਰਾਅ ਕਰ ਲਿਆ ਸਾਰੀ ਨੂੰ। ਇਹਨਾਂ ਦੇ ਬਾਕੀ ਦੇ ਪ੍ਰੋਡਕਟ ਵੀ ਮੈਂ ਆਰਡਰ ਕਰਤਾ ਕਿ ਇਸ ਕੰਪਨੀ ਦੇ ਸਾਰੇ ਪ੍ਰੋਡਕਟ ਜਿਹੜੇ ਆ ਉਹ ਫਿਲਹਾਲ ਯੂਜ਼ ਨਹੀਂ ਕਰਨੇ ਆ ਜੀ ਕਿਤੇ ਵੀ। ਜੀ, ਦੱਸਦੇ ਕਿ ਮੱਧ ਪ੍ਰਦੇਸ਼ ਦੇ ਛਿੰਦਵਾੜਾ ਜ਼ਿਲ੍ਹੇ ਦੇ ਵਿੱਚ ਇਸ ਕਫ ਸਿਰਪ ਨੂੰ ਪੀਣ ਤੋਂ ਬਾਅਦ ਮਰਨ ਵਾਲਿਆਂ ਦੀ ਗਿਣਤੀ 15 ਹੋ ਗਈ ਹੈ। ਕਫ ਸਿਰਪ ਪੀਣ ਤੋਂ ਬਾਅਦ ਬੱਚਿਆਂ ਦੇ ਗੁਰਦੇ ਫੇਲ ਹੋ ਰਹੇ ਹਨ। ਮਿਲਾਵਟੀ ਕਫ ਸਿਰਪ ਪੀਣ ਤੋਂ ਬਾਅਦ ਕਈ ਬੱਚਿਆਂ ਦੀ ਮੌਤ ਦੇ ਮਾਮਲੇ ਵਿੱਚ ਦੇਸ਼ ਦੇ ਜ਼ਿਆਦਾਤਰ ਸੂਬੇ ਅਲਰਟ ਤੇ ਹਨ। ਸਭ ਤੋਂ ਮਾੜੀ ਸਥਿਤੀ ਮੱਧ ਪ੍ਰਦੇਸ਼ ਵਿੱਚ ਹੈ। ਖੰਘ ਦੀ ਦਵਾਈ ਕਾਰਨ ਹੋਈਆਂ ਮੌਤਾਂ ਦੇ ਸਬੰਧ ਵਿੱਚ ਇੱਕ ਡਾਕਟਰ ਪ੍ਰਵੀਨ ਸੋਨੀ ਨੂੰ ਗ੍ਰਿਫਤਾਰੀ ਤੋਂ ਬਾਅਦ ਮੁਅੱਤਲ ਕਰ ਦਿੱਤਾ ਗਿਆ। ਇਹ ਦੋਸ਼ ਹੈ ਕਿ ਪ੍ਰਵੀਨ ਨੇ ਜ਼ਿਆਦਾਤਰ ਬੱਚਿਆਂ ਨੂੰ ਖੰਘ ਦਾ ਸਿਰਪ ਲਿਖਿਆ ਸੀ। ਕਫ ਸਿਰਪ ਬਣਾਉਣ ਵਾਲੀ ਕੰਪਨੀ ਵਿਰੁੱਧ ਵੀ ਕੇਸ ਦਰਜ ਕਰ ਦਿੱਤਾ ਗਿਆ। ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਨੇ ਇਸ ਮਾਮਲੇ ਵਿੱਚ ਸਖਤ ਕਾਰਵਾਈ ਕੀਤੀ ਹੈ। ਉਹਨਾਂ ਨੇ ਲਾਪਰਵਾਹੀ ਕਰਨ ਵਾਲੇ ਅਧਿਕਾਰੀਆਂ ਨੂੰ ਮੁਅੱਤਲ ਕਰ ਦਿੱਤਾ ਹੈ ਅਤੇ ਡਰੱਗ ਕੰਟਰੋਲਰ ਦਾ ਵੀ ਤਬਾਦਲਾ ਕਰ ਦਿੱਤਾ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਦੇ ਲਈ 12 ਮੈਂਬਰੀ ਵਿशेष टीम भी बनाई है। बीते दिनों जो घटना हुई है, बच्चों को कफ सिरप की दवाई का वितरण में जो लापरवाही हुई या कंपनी के द्वारा बेच खराब हुई, 19 सैंपल लिए थे जिसमें 3 सैंपल फेल हुए। एक तमिलनाडु की कंपनी का जहां अमानक प्रकार की दवाई थी, जिसके कारण से बच्चों की किडनी और लीवर उस पर असर आया और अंततः 15 से ज्यादा बच्चों की डेथ हुई अलग अलग प्रकार के। जिस डॉक्टर के यहाँ से दवाई खरीदी गई थी उसी के यहाँ वो बच्चों के डॉक्टर भी है और कंपनी के स्टॉकिस्ट भी वही थे, मेडिकल स्टोर भी उन्हीं का नाम का, उनकी पत्नी के नाम का। इसलिए प्रशासन ने कठोर कार्रवाई की है। दुख की इस घड़ी में मैं स्वयं भी आज शोक व्यक्त करने भी आया और इससे जुड़े हुए जो पक्ष है, हमने अपनी सरकार के माध्यम से मेडिकल इंस्पेक्टर, ड्रग से जुड़े हुए ड्रग कंट्रोलर को हटाया है, डिप्टी ड्रग कंट्रोलर पे कार्रवाई करने के लिए बताया है। जो संबंधित पक्ष है जिनकी लापरवाही पाई जाएगी, हमारी सरकार संवेदनशील सरकार है, ऐसी किसी लापरवाही को बर्दाश्त नहीं करेगी। मैं आज इस अवसर पर इतना ही कहना चाहूंगा कि हमने सबने प्रबंधन किए कि आगे ऐसी घटना न हो।
ਬਦਲਦੇ ਮੌਸਮ ਅਤੇ ਵਾਇਰਲ ਇਨਫੈਕਸ਼ਨ ਕਾਰਨ ਅੱਜਕੱਲ੍ਹ ਬੱਚਿਆਂ ਦੇ ਵਿੱਚ ਖੰਘ ਅਤੇ ਜ਼ੁਕਾਮ ਆਮ ਸਮੱਸਿਆਵਾਂ ਹਨ। ਇਸ ਲਈ ਮਾਪੇ ਵੀ ਧਿਆਨ ਰੱਖਣ ਕਿ ਬੱਚਿਆਂ ਨੂੰ ਭੁੱਲ ਕੇ ਵੀ ਕਫ ਸਿਰਫ ਕੋਲਡ ਡ੍ਰਿਫਟ ਨਾ ਦੇਣ। ਇਹ ਦਵਾਈ ਤੁਹਾਡੇ ਬੱਚਿਆਂ ਦੀ ਸਿਹਤ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ। ਬਿਊਰੋ ਰਿਪੋਰਟ, ਪ੍ਰਾਈਮ ਏਸ਼ੀਆ ਟੀਵੀ। ਉੱਤਰ ਭਾਰਤ ਵਿੱਚ ਠੰਡ ਨੇ ਦਸਤਕ ਦੇ ਦਿੱਤੀ ਹੈ। ਮੈਦਾਨਾਂ ਤੇ ਮੀਂਹ ਪੈ ਰਿਹਾ ਤਾਂ ਪਹਾੜਾਂ ਤੇ ਬਰਫ਼ਬਾਰੀ ਹੋ ਰਹੀ ਹੈ। ਮੀਂਹ ਅਤੇ ਬਰਫ਼ਬਾਰੀ ਮਗਰੋਂ ਮੌਸਮ ਕਾਫੀ ਠੰਡਾ ਹੋ ਗਿਆ। ਤਾਪਮਾਨ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਅੱਜ ਮੀਂਹ ਪੈ ਰਿਹਾ ਹੈ। 12 ਜ਼ਿਲ੍ਹਿਆਂ ਵਿੱਚ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਮੀਂਹ ਕਰਕੇ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਕਈ ਥਾਵਾਂ ਤੇ ਆਮ ਨਾਲੋਂ 11% ਤੱਕ ਪਾਰਾ ਜਿਹੜਾ ਉਹ ਡਿੱਗ ਚੁੱਕਿਆ ਤਾਂ ਉੱਤਰ ਭਾਰਤ ਵਿੱਚ ਠੰਡ ਨੇ ਐਤਕੀ ਅਗਾਊਂ ਦਸਤਕ ਦੇ ਦਿੱਤੀ ਹੈ। ਹਿਮਾਚਲ ਦੀਆਂ ਪਹਾੜੀਆਂ ਵਿੱਚ ਬੇਮੌਸਮੀ ਬਰਫ਼ਬਾਰੀ ਤੇ ਪੰਜਾਬ ਅਤੇ ਹਰਿਆਣਾ ਵਿੱਚ ਰੁਕ-ਰੁਕ ਕੇ ਭਾਰੀ ਮੀਂਹ ਨੇ ਅਕਤੂਬਰ ਦੇ ਪਹਿਲੇ ਹਫ਼ਤੇ ਮੌਸਮ ਵਿੱਚ ਠੰਡਕ ਲਿਆਂਦੀ ਹੈ। ਮੌਸਮ ਵਿਭਾਗ ਨੇ ਪੰਜਾਬ ਅਤੇ ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਤੇ ਉੱਤਰਾਖੰਡ ਦੇ ਕਈ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਸੀ। ਤਾਪਮਾਨ ਵਿੱਚ ਗਿਰਾਵਟ, ਫਸਲਾਂ ਤੇ ਨਮੀ ਦੇ ਪ੍ਰਭਾਵ ਅਤੇ ਖੇਤਾਂ ਵਿੱਚ ਪਾਣੀ ਭਰਨ ਨਾਲ ਕਿਸਾਨਾਂ ਦੀਆਂ ਚਿੰਤਾਵਾਂ ਵੀ ਵੱਧ ਗਈਆਂ ਨੇ। ਭਾਰਤੀ ਮੌਸਮ ਵਿਭਾਗ ਦੇ ਮੁਤਾਬਿਕ ਮੰਗਲਵਾਰ ਨੂੰ ਪੂਰਬੀ ਪੰਜਾਬ ਦੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ ਦੇ ਨਾਲ ਹਲਕੇ ਤੋਂ ਦਰਮਿਆਨੇ ਮੀਂਹ ਦੀ ਸੰਭਾਵਨਾ ਜਤਾਈ ਗਈ ਸੀ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਹਲਕੀ ਬੂੰਦਾਬਾਂਦੀ ਦੀ ਸੰਭਾਵਨਾ ਸੀ, ਪਰ ਪੰਜਾਬ ਭਰ ਵਿੱਚ ਜਿਹੜਾ ਭਾਰੀ ਮੀਂਹ ਉਹ ਵੇਖਣ ਨੂੰ ਮਿਲਿਆ ਹੈ। ਹਰਿਆਣਾ ਦੇ ਸਿਰਸਾ, ਫਤਿਆਬਾਦ, ਹਿਸਾਰ, ਭਿਵਾਨੀ ਅਤੇ ਚਰਖੀ ਦਾਦਰੀ ਦੇ ਵਿੱਚ ਵੀ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਮੀਂਹ ਦਾ ਇਹ ਦੌਰ ਨਾ ਸਿਰਫ ਝੋਨੇ ਦੀ ਕਟਾਈ ਨੂੰ ਰੋਕ ਰਿਹਾ ਹੈ, ਸਗੋਂ ਖੇਤਾਂ ਵਿੱਚ ਪਾਣੀ ਵੀ ਭਰ ਰਿਹਾ ਹੈ, ਜਿਸ ਨਾਲ ਅਗਲੇ ਬਿਜਾਈ ਸੀਜ਼ਨ ਦੀਆਂ ਤਿਆਰੀਆਂ ਵਿੱਚ ਅੜਿੱਕਾ ਪੈ ਰਿਹਾ ਹੈ। ਕਿਸਾਨ ਖੁੱਲੇ ਵਿੱਚ ਸਟੋਰ ਕੀਤੇ ਗਏ ਝੋਨੇ ਅਤੇ ਪਰਾਲੀ ਨੂੰ ਬਚਾਉਣ ਲਈ ਸੰਘਰਸ਼ ਕਰ ਰਹੇ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਸਮ ਨੇ ਅਚਾਨਕ ਕਰਵਟ ਲਈ ਹੈ। ਪਿਛਲੇ 2 ਦਿਨਾਂ ਤੋਂ ਕਿन्नौर, ਲਾਹੌਲ ਸਪੀਤੀ, ਕੁੱਲੂ ਅਤੇ ਕਾਂਗੜਾ 'ਚ ਬਰਫ਼ਬਾਰੀ ਹੋ ਰਹੀ ਹੈ, ਜਦਕਿ ਸ਼ਿਮਲਾ, ਮੰਡੀ ਅਤੇ ਬਿਲਾਸਪੁਰ ਵਿੱਚ ਲਗਾਤਾਰ ਮੀਂਹ ਪੈਣ ਨਾਲ ਠੰਡ ਵੱਧ ਗਈ ਹੈ। ਪੱਛਮੀ ਗੜਬੜੀ ਦੇ ਪ੍ਰਭਾਵ ਕਾਰਨ ਅਕਤੂਬਰ ਦੇ ਪਹਿਲੇ ਹਫ਼ਤੇ ਪਹਿਲਾਂ ਹੀ ਰਿਕਾਰਡ ਤੋੜ ਮੀਂਹ ਪੈ ਚੁੱਕਾ ਹੈ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਿਕ 6 ਅਕਤੂਬਰ ਤੱਕ ਪੰਜਾਬ ਵਿੱਚ 415% ਮੀਂਹ ਪੈ ਚੁੱਕਾ ਹੈ। ਹਿਮਾਚਲ ਪ੍ਰਦੇਸ਼ ਵਿੱਚ 248% ਅਤੇ ਹਰਿਆਣਾ ਵਿੱਚ 129% ਤੱਕ ਮੀਂਹ ਪੈ ਚੁੱਕਾ ਹੈ। ਪਿਛਲੇ ਕਈ ਸਾਲਾਂ ਵਿੱਚ ਮਾਨਸੂਨ ਤੋਂ ਬਾਅਦ ਦੇ ਮੀਂਹ ਦਾ ਸਭ ਤੋਂ ਵੱਡਾ ਅੰਤਰ ਮੰਨਿਆ ਗਿਆ ਹੈ। ਮੌਸਮ ਵਿਗਿਆਨੀਆਂ ਦੇ ਮੁਤਾਬਿਕ ਇਸ ਮੀਂਹ ਦੇ ਨਾਲ ਆਉਣ ਵਾਲੇ ਹਫ਼ਤਿਆਂ 'ਚ ਤਾਪਮਾਨ ਆਮ ਨਾਲੋਂ 3 ਤੋਂ 4 डिग्री घट सकता है। माशाल्लाह कश्मीर का बेहतर, कश्मीर का अवाम लोग बहुत अच्छा है, बहुत हेल्पफुल है और बंगाल फुल सपोर्ट कर रहा है। और मैं बाकी टूरिस्ट को बोलूँगा कश्मीर आइए और ये स्नोफॉल का मजा लीजिए। और कश्मीर में जो भी हालात है वो हालात न्यूज में देखने को मिलता है, पर यहाँ हालात बेहतरीन है। आज आपने यहाँ पर फ्रेश स्नोफॉल देखी है, लाइव स्नोफॉल देखी है, तो कैसा लग रहा है आपको? मुझे ये जन्नत का फीलिंग हो रहा है। मुझे नहीं लग रहा कि मैं इंडिया, मुझे लगा मैं स्विट्जरलैंड में हूँ, क्योंकि स्विट्जरलैंड से कम नहीं है ये। स्विट्जरलैंड का कश्मीर को ना स्विट्जरलैंड का फायदा को घोषित कर देना चाहिए। लाजवाब लाजवाब व्यू पहली बार मैंने देख रहा हूँ। और फर्स्ट डे आपका ये स्नोफॉल स्टार्ट हो चुका है, इसलिए हम लोग को बहुत मजा आया है। तो कैसा एक्सपीरियंस रहा आपका? जी बहुत ही अच्छा एक्सपीरियंस है। मैं खुद चाह रहा हूँ कि सब आए, आके कश्मीर का ये वादिया और ये वेदर देखे, स्नोफॉल देखे। स्नोफॉल स्टार्ट हो चुका है, आप लोग कभी भी आ सकते हैं। हमने बहुत कुछ देखा है कश्मीर में, गुलमर्ग, सोनमर्ग, हम हर जगह घूमे हैं। और हम श्रीनगर भी लोकल हम बहुत घूमे हैं। हाँ जी। तो अभी बारिश पड़ रही है, हाँ जी, एंजॉय कर रहे हैं बारिश में? हाँ जी, बहुत एंजॉय कर रही हूँ। मेरे साथ अप्रोक्सीमेटली 10 से 12 लोग हैं। हम सारे चंडीगढ़ से फ्रेंड सर्कल हैं। हम सारे चंडीगढ़ से कश्मीर घूमने आए हैं। क्या क्या देखा आपने कश्मीर में? हम सोनमर्ग गए, फिर हम गए थे गुलमर्ग गए थे, अभी पहलगाम जा रहे हैं। बहुत अच्छा लगा है हमें कश्मीर, दोबारा आने का भी मन है, बहुत अच्छा लग रहा है। 2 दिन हैवी रेनफॉल और बर्फबारी होने का आशंका है जी, आपको मन कर रहा है कि बर्फबारी हो जाए? बहुत बहुत हमें कल हल्की स्नोफॉल मिली थी, आज लगता है कि ज़्यादा हो जाए तो हमें बहुत अच्छा लगेगा। मैं यहाँ डल लेक गई, सोनमर्ग गई और गुलमर्ग गई। मतलब जन्नत है ये, बहुत मतलब सुना था मैंने कि ये मतलब सिर्फ सुना था ये कि हाँ जन्नत है, बट ये देखने में बहुत अच्छी जगह है। और मैं हर किसी को यही कहूँगी कि यहाँ एक बार तो जरूर आए। मैं पूरी फैमिली लेके आई हूँ। ये हमारे फ्रेंड है, बहुत पुराने फ्रेंड है, यूएसए से आए हैं ये लोग। ओके। इनको घुमाने के लिए आई हूँ। ये मेरा 4th विजिट है कश्मीर। मेरा बेटा है, 2 बेटे हैं, बहू है, मेरे हस्बैंड, हम लोग सब आए एक साथ।
कैसा लग रहा है आपको यहाँ? मुझे अच्छा लगता, तभी तो चौथी बार आ रही हूँ। चौथी बार आ रही हैं आप। हाँ जी। जब टेरर अटैक हुआ है पहलगाम में, तब से टूरिस्ट आना कम हुए हैं। वो तो होगा ही, लोगों में डर तो होगा ही। हमारे फ्रेंड लोग, बहुत लोग डर रहे हैं कि जा तो सकते पर क्या होगा पता नहीं। हमने क्या, हम तो आए कि ठीक है आप गए, आपको साहस है। हम अभी कैसा लग रहा है, अभी कैसा माहौल है? हम लोगों को तो अच्छा लगा। हम लोगों को तो कुछ कहीं पे भी कुछ नजर नहीं आया, पर देखो उस दिन भी तो कुछ नजर नहीं आया था, पर हो जाता है ना। ਪਰਾਲੀ ਸਾੜਨ ਨੂੰ ਲੈ ਕੇ ਸੁਪਰੀਮ ਕੋਰਟ ਦੀ ਸਖਤੀ ਤੋਂ ਬਾਅਦ ਵੀ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਅਣਗਹਿਲੀ ਪਾਈ ਗਈ ਹੈ, ਜਿਸ ਤੋਂ ਬਾਅਦ ਅਧਿਕਾਰੀਆਂ ਤੇ ਹੁਣ ਐਕਸ਼ਨ ਹੋ ਰਿਹਾ ਹੈ। ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਦੇ ਲਈ ਖੇਤਾਂ ਦੇ ਵਿੱਚ ਅਧਿਕਾਰੀ ਨਹੀਂ ਗਏ, ਜਿਸ ਕਰਕੇ 65 ਅਧਿਕਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਪੰਜਾਬ ਸਰਕਾਰ ਨੇ ਅਣਗਹਿਲੀ ਵਰਤਣ ਵਾਲੇ ਅਧਿਕਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ। 60 ਅਧਿਕਾਰੀ ਪਟਿਆਲਾ ਦੇ ਤੇ 5 ਅਧਿਕਾਰੀ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਨੇ। ਅੰਮ੍ਰਿਤਸਰ ਵਿੱਚ ਸਭ ਤੋਂ ਜ਼ਿਆਦਾ ਪਰਾਲੀ ਸਾੜਨ ਦੇ ਜਿਹੜੇ ਮਾਮਲੇ ਨੇ ਉਹ ਰਿਕਾਰਡ ਕੀਤੇ ਜਾ ਚੁੱਕੇ ਨੇ। ਤਾਂ ਪਰਾਲੀ ਸਾੜਨ ਨੂੰ ਲੈ ਕੇ ਲਾਪਰਵਾਹੀ ਅਧਿਕਾਰੀਆਂ ਦੀ ਸਾਹਮਣੇ ਆਈ ਹੈ। ਪਰਾਲੀ ਸਾੜਨ ਤੇ ਸੁਪਰੀਮ ਕੋਰਟ ਦੇ ਸਖਤ ਰੁਖ ਦੇ ਬਾਵਜੂਦ ਅਧਿਕਾਰੀਆਂ ਨੇ ਲਾਪਰਵਾਹੀ ਵਰਤੀ ਹੈ। ਸੂਬਾ ਸਰਕਾਰ ਨੇ ਡਿਊਟੀ ਵਿੱਚ ਲਾਪਰਵਾਹੀ ਦੇ ਦੋਸ਼ 'ਚ 65 ਅਧਿਕਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ। ਇਹਨਾਂ ਵਿੱਚੋਂ 60 ਅਧਿਕਾਰੀ ਪਟਿਆਲਾ ਜ਼ਿਲ੍ਹੇ ਦੇ ਨੇ, ਜਦਕਿ 5 ਅੰਮ੍ਰਿਤਸਰ ਦੇ ਨੇ। ਇਹਨਾਂ ਅਧਿਕਾਰੀਆਂ ਨੂੰ 15 ਸਤੰਬਰ ਨੂੰ ਝੋਨੇ ਦੀ ਵਾਢੀ ਤੋਂ ਬਾਅਦ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਦੇ ਲਈ ਨਿਯੁਕਤ ਕੀਤਾ ਗਿਆ ਸੀ। ਹਾਲਾਂਕਿ ਇਹ ਅਧਿਕਾਰੀ ਪਰਾਲੀ ਸਾੜਨ ਤੋਂ ਰੋਕਣ ਦੇ ਲਈ ਖੇਤਾਂ ਦਾ ਦੌਰਾ ਕਰਨ 'ਚ ਅਸਫਲ ਰਹੇ। ਸਰਕਾਰ ਨੇ ਬਲਾਕ, ਕਲਸਟਰ ਅਤੇ ਜ਼ਿਲ੍ਹਾ ਪੱਧਰ ਤੇ ਨੋਡਲ ਅਫਸਰ ਨਿਯੁਕਤ ਕੀਤੇ ਨੇ ਤਾਂ ਜੋ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੇ ਲਈ ਪ੍ਰੇਰਿਤ ਕਰਨ ਅਤੇ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ ਲਈ ਖੇਤਾਂ ਦਾ ਦੌਰਾ ਕਰਨ ਦੇ ਲਈ ਜ਼ਿੰਮੇਵਾਰ ਨੇ। ਹਾਲਾਂਕਿ ਰਿਪੋਰਟ ਦੇ ਮੁਤਾਬਿਕ ਕਈ ਅਫਸਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ, ਜਿਸ ਕਾਰਨ ਸਪਸ਼ਟੀਕਰਨ ਮੰਗੇ ਜਾ ਰਹੇ ਨੇ। ਇਹਨਾਂ ਅਫਸਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਭਵਿੱਖ ਵਿੱਚ ਅਜਿਹੀ ਲਾਪਰਵਾਹੀ ਦੁਹਰਾਈ ਗਈ ਤਾਂ ਸਖਤ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਪਿਛਲੇ ਸਾਲ ਲਗਭਗ 70 ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਸਪਸ਼ਟੀਕਰਨ ਦੇ ਲਈ ਬੁਲਾਇਆ ਗਿਆ ਸੀ, ਜਿਨ੍ਹਾਂ ਵਿੱਚੋਂ ਬਹੁਤਿਆਂ ਨੂੰ ਫੀਲਡ ਡਿਊਟੀ ਤੋਂ ਹਟਾ ਦਿੱਤਾ ਗਿਆ ਸੀ। ਮਨਪਸੰਦ ਸਟੇਸ਼ਨ ਤੇ ਹੁਣ ਨਹੀਂ ਲੱਗੇਗੀ ਅਧਿਆਪਕਾਂ ਦੀ ਡਿਊਟੀ। ਜੀ ਹਾਂ, ਅਧਿਆਪਕਾਂ ਦੇ ਲਈ ਮਨਪਸੰਦ ਸਟੇਸ਼ਨਾਂ ਤੇ ਆਰਜ਼ੀ ਡਿਊਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਸਿਆਸੀ ਪਹੁੰਚ ਅਤੇ ਅਫਸਰਸ਼ਾਹੀ ਦੇ ਦਬਾਅ ਹੇਠ ਤੈਨਾਤੀ ਹੋ ਰਹੀ ਸੀ। ਮੁੱਖ ਮੰਤਰੀ ਦੇ ਹੁਕਮਾਂ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਹੁਣ ਪੱਕੀ ਰੋਕ ਲਗਾ ਦਿੱਤੀ ਹੈ। 1000 ਦੇ ਕਰੀਬ ਡਿਊਟੀਆਂ ਖਤਮ ਕਰਨ ਦਾ ਫੈਸਲਾ ਲਿਆ ਗਿਆ। ਦਸੰਬਰ ਤੱਕ ਸਾਰੇ ਅਧਿਆਪਕਾਂ ਨੂੰ ਮੂਲ ਤੈਨਾਤੀ ਵਾਲੀਆਂ ਥਾਵਾਂ ਤੇ ਭੇਜਿਆ ਜਾਵੇਗਾ। ਤਾਂ ਜ਼ਿਆਦਾਤਰ VIP ਅਧਿਆਪਕ ਮੋਹਾਲੀ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਬਠਿੰਡਾ ਤੇ ਸ੍ਰੀ ਮੁਕਤਸਰ ਸਾਹਿਬ ਵਰਗੇ ਪਸੰਦੀਦਾ ਸਟੇਸ਼ਨ ਤੇ ਆਰਜ਼ੀ ਤੈਨਾਤੀ ਕਰਵਾ ਲੈਂਦੇ ਸੀ। ਵਿਭਾਗ ਦੀਆਂ ਮਨਾਹੀਆਂ ਦੇ ਬਾਵਜੂਦ ਸਿਆਸੀ ਅਤੇ ਅਫਸਰਸ਼ਾਹੀ ਦੇ ਦਬਾਅ ਹੇਠ ਇਹ ਲਗਾਤਾਰ ਜਾਰੀ ਸੀ। ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਮੰਨਿਆ ਕਿ ਵਿਧਾਇਕਾਂ ਤੋਂ ਲੈ ਕੇ ਉੱਚ ਅਧਿਕਾਰੀਆਂ ਅਤੇ ਨਿਆਇਕ ਅਫਸਰਾਂ ਤੱਕ ਪਹੁੰਚ ਵਾਲੇ ਅਧਿਆਪਕਾਂ ਦੀ ਆਰਜ਼ੀ ਡਿਊਟੀ ਨੂੰ ਵਧਾਉਣ ਲਈ ਹਮੇਸ਼ਾ ਦਬਾਅ ਰਹਿੰਦਾ ਸੀ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਪੁਸ਼ਟੀ ਕੀਤੀ ਹੈ ਕਿ CM ਮਾਨ ਦੇ ਨਿਰਦੇਸ਼ਾਂ ਦੇ ਅਨੁਸਾਰ ਆਰਜ਼ੀ ਡਿਊਟੀਆਂ ਤੇ ਸਖਤੀ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਸਰਕਾਰ ਦਾ ਧਿਆਨ ਮਿਆਰੀ ਸਿੱਖਿਆ ਪ੍ਰਦਾਨ ਕਰਨ ਅਤੇ ਅਧਿਆਪਕ ਵਿਦਿਆਰਥੀ ਅਨੁਪਾਤ ਸੁਧਾਰਨ ਤੇ ਕੇਂਦਰਿਤ ਹੈ। ਸਿੱਖਿਆ ਵਿਭਾਗ ਨੇ ਇਕੱਲੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਹੀ ਅਜਿਹੇ ਤਕਰੀਬਨ 650 ਮਾਮਲਿਆਂ ਦੀ ਪਛਾਣ ਕੀਤੀ ਹੈ। ਸਰਹੱਦੀ ਜ਼ਿਲ੍ਹਿਆਂ ਦੇ ਕੁੱਲ 280 ਅਧਿਆਪਕ ਆਰਜ਼ੀ ਡਿਊਟੀ ਤੇ ਸਨ। ਇਹਨਾਂ ਵਿੱਚੋਂ ਘੱਟੋ-ਘੱਟ 176 ਮਾਮਲੇ ਸਿਰਫ ਅੰਮ੍ਰਿਤਸਰ ਅਤੇ ਤਰਨਤਾਰਨ ਜ਼ਿਲ੍ਹਿਆਂ ਦੇ ਹੀ ਸੀ। 2 ਦਿਨਾਂ ਦੇ ਪੰਜਾਬ ਦੌਰੇ ਤੇ ਆਉਣ ਕੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਕੱਲ ਨੂੰ ਕੇਜਰੀਵਾਲ ਜਲੰਧਰ ਦਾ ਦੌਰਾ ਕਰਨਗੇ ਤੇ 9 ਅਕਤੂਬਰ ਨੂੰ ਉਹ ਬਠਿੰਡਾ ਜਾਣਗੇ। ਤਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ 2 ਦਿਨਾਂ ਦੇ ਦੌਰੇ ਤੇ ਪੰਜਾਬ ਪਹੁੰਚਣਗੇ। ਇਸ ਦੌਰਾਨ ਉਹ ਮੁੱਖ ਮੰਤਰੀ ਭਗਵੰਤ ਮਾਨ ਨਾਲ ਜਲੰਧਰ ਅਤੇ ਬਠਿੰਡਾ ਵਿੱਚ ਵੱਖ-ਵੱਖ ਪ੍ਰੋਗਰਾਮਾਂ 'ਚ ਹਿੱਸਾ ਲੈਣਗੇ। ਦੌਰੇ ਦੇ ਪਹਿਲੇ ਦਿਨ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ 'ਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣਗੇ, ਜਿੱਥੇ ਉਹ ਪੰਜਾਬ ਵਿੱਚ 5000 ਕਰੋੜ ਰੁਪਏ ਦੇ ਨਿਵੇਸ਼ ਨਾਲ ਸ਼ੁਰੂ ਕੀਤੇ ਗਏ ਬਿਜਲੀ ਟਰਾਂਸਮਿਸ਼ਨ ਅਤੇ ਵੰਡ ਪ੍ਰੋਜੈਕਟਾਂ ਦਾ ਉਦਘਾਟਨ ਕਰਨਗੇ। ਇਸ ਤੋਂ ਇਲਾਵਾ ਕੇਜਰੀਵਾਲ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿਖੇ ਮੁੱਖ ਮਹਿਮਾਨ ਵਜੋਂ ਵਨ ਇੰਡੀਆ 2025 ਨੈਸ਼ਨਲ ਕਲਚਰਲ ਫੈਸਟੀਵਲ ਵਿੱਚ ਵੀ ਸ਼ਿਰਕਤ ਕਰਨਗੇ। ਦੂਜੇ ਪਾਸੇ ਕੇਜਰੀਵਾਲ ਤੇ CM ਮਾਨ ਬਠਿੰਡਾ ਵਿੱਚ ਮੁੱਖ ਮਹਿਮਾਨ ਵਜੋਂ 3100 ਨਵੇਂ ਖੇਡ ਮੈਦਾਨਾਂ ਦਾ ਨੀਂਹ ਪੱਥਰ ਰੱਖਣਗੇ। ਇਹ ਵਿਸ਼ਵ ਪੱਧਰੀ ਖੇਡ ਮੈਦਾਨ 1184 ਕਰੋੜ ਰੁਪਏ ਦੀ ਲਾਗਤ ਨਾਲ ਵਿਕਸਿਤ ਕੀਤੇ ਜਾਣਗੇ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਕੇਂਦਰੀ ਮੰਤਰੀਆਂ ਦੇ ਦੌਰੇ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਕੇਂਦਰੀ ਮੰਤਰੀ ਦੌਰਾ ਕਰ ਰਹੇ ਨੇ। ਸੂਬਾ ਸਰਕਾਰ ਦਾ ਕੋਈ ਵੀ ਮੰਤਰੀ ਕੇਂਦਰੀ ਮੰਤਰੀਆਂ ਨੂੰ ਨਹੀਂ ਮਿਲ ਰਿਹਾ।
ਪੰਜਾਬ ਸਰਕਾਰ ਦੇ ਮੈਮੋਰੰਡਮ ਤੇ ਵੀ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਹੈ। ਜਨਾਬੇ ਆਲੀ ਆਮ ਆਦਮੀ ਪਾਰਟੀ ਸਾਰੇ ਡੀਸੀਆਂ ਤੋਂ ਇਹੀ ਰਿਪੋਰਟ ਲੈ ਰਿਹਾ ਵੀ ਬੀਜੇਪੀ ਸਰਕਾਰ ਦੇ ਐਨਡੀਏ ਸਰਕਾਰ ਦੇ ਕਿੰਨੇ ਮੰਤਰੀ ਆਏ। ਉਹ ਭਲੇ ਮਾਨਸੋ, ਸਾਡੇ ਮੰਤਰੀ ਤਾਂ ਉੱਥੇ ਗਰਾਊਂਡ ਤੇ ਕੱਲੇ ਫਿਰ ਰਹੇ ਆ ਵੀ ਤੁਹਾਡਾ ਕੋਈ ਮੰਤਰੀ ਆ ਕੇ ਕਿਸੇ ਕੇਂਦਰ ਦੇ ਮੰਤਰੀ ਨੂੰ ਨਹੀਂ ਮਿਲ ਰਿਹਾ। ਇਹ ਜੇ ਮਿਨਿਸਟਰਾਂ ਨੂੰ ਤੁਸੀਂ ਰਿਪੋਰਟ ਕੱਲੀ ਫੀਲਡ ਦੀ ਕਿਹੜੇ ਮਹਿਕਮੇ ਦਾ ਕਿੰਨਾ ਨੁਕਸਾਨ ਹੋਇਆ, ਜੇ ਤੁਸੀਂ ਦਿੱਲੀ ਚ ਆ ਕੇ ਬੈਠ ਕੇ ਉਰੇ ਗੱਲ ਕਰਕੇ ਜਾਂਦੇ, ਕੱਲੇ ਕੈਬਨਿਟ ਮੰਤਰੀ ਨੂੰ ਮਿਲਦੇ, ਤਾਂ ਇਹ ਮੰਤਰੀਆਂ ਨੂੰ ਉੱਥੇ ਜਾਣ ਦੀ ਲੋੜ ਨਾ ਪੈਂਦੀ। ਪਰ ਪੰਜਾਬ ਦਾ ਦਰਦ ਆ ਨਰਿੰਦਰ ਮੋਦੀ ਦੇ, ਬੀਜੇਪੀ ਨੂੰ ਦਰਦ ਆ ਪੰਜਾਬ ਦਾ, ਤਾਂ ਕੱਲੇ ਮੰਤਰੀ ਸਾਰੇ ਕੰਮ ਛੱਡ ਕੇ, ਤੁਹਾਡੇ ਹਿਸਾਬ ਨਾਲ ਮੰਤਰੀ ਕਿਤੇ ਵਿਹਲੇ ਨੇ? ਤੁਹਾਨੂੰ ਵੀ ਪਤਾ ਆਪਣੀਆਂ ਸਟੇਟਾਂ 'ਚ ਕਿੰਨੇ ਕੰਮ ਹੁੰਦੇ ਆ, ਦੇਸ਼ ਦੇ ਮੰਤਰੀ ਨੇ ਉਹ ਸਾਰੇ। ਤੇ ਉੱਪਰ ਪੰਜਾਬ ਲਈ ਟਾਈਮ ਕੱਢ ਕੇ, ਕਿਉਂਕਿ ਪੰਜਾਬ ਜ਼ਰੂਰੀ ਆ ਸਾਰੇ ਦੇਸ਼ ਲਈ, ਅਹਿਮ ਆ, ਇਸ ਕਰਕੇ ਸਾਰੇ ਮੰਤਰੀ ਫੀਲਡ ਤੇ ਕੱਲੀ ਗੱਲ ਆਪ ਦੇਖਣ ਜਾ ਰਹੇ ਆ। ਹੋਰ ਆਮ ਆਦਮੀ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ, ਸਰਕਾਰ ਤੇ ਪਾਰਟੀ ਨੂੰ ਥੋੜੀ ਬਹੁਤੀ ਤਿਆਰੀ ਕਰ ਲਿਆ। ਤੁਹਾਡਾ ਪਹਿਲਾਂ ਇਹੀ ਰਿਪੋਰਟ ਆ ਰਹੀ ਹੈ ਸਾਰੇ ਚੈਨਲਸ ਤੇ ਵੀ ਸਰਕਾਰ ਨੇ ਅਸਲੀ ਰਿਪੋਰਟ ਮੈਮੋਰੰਡਮ ਤਿਆਰ ਕਰ ਲਿਆ ਏ, ਹੁਣ ਪੰਜਾਬ ਸਰਕਾਰ ਆ ਜਿਹੜੀ ਉਹ ਕੇਂਦਰ ਨੂੰ ਭੇਜੂਗਾ। ਤੇ ਤੁਹਾਨੂੰ ਇੰਨਾ ਵੀ ਨਹੀਂ ਪਤਾ, ਤੁਸੀਂ ਪ੍ਰੈਸ ਕਾਨਫਰੰਸ ਉਹਦੀ ਕਹੀ ਜਾਂਦੇ ਵੀ ਸਾਨੂੰ ਸੈਂਟਰ ਨੇ ਪੈਸਾ ਨਹੀਂ ਦਿੱਤਾ। ਤੁਸੀਂ ਆਪ ਅੱਜ ਤੁਹਾਡੀ ਸਰਕਾਰ ਇਹ ਕਹਿ ਰਹੀ ਆ, ਤੁਹਾਡੇ ਨਿਊਜ਼ ਚੈਨਲ ਇਹ ਕਹਿ ਰਹੇ ਆ ਵੀ ਅਸੀਂ ਰਿਪੋਰਟ ਅੱਜ ਤਿਆਰ ਕਰਕੇ ਭੇਜਾਂਗੇ ਵੀ ਕਿੰਨਾ ਨੁਕਸਾਨ ਹੋਇਆ, ਤੇ ਤੁਸੀਂ ਕਹੀ ਜਾਂਦੇ ਹੋ, ਉਹਦੇ ਉਲਟ ਕਹੀ ਜਾਂਦੇ ਹੋ ਵੀ ਸਾਨੂੰ ਪੈਸਾ ਨਹੀਂ ਦਿੱਤਾ। ਸੂਬੇ 'ਚ ਹੜ੍ਹਾਂ ਨੂੰ ਲੈ ਕੇ ਸਿਆਸੀ ਘਸਮਾਨ ਲਗਾਤਾਰ ਜਾਰੀ ਹੈ। ਆਮ ਆਦਮੀ ਪਾਰਟੀ ਨੇ ਕੇਂਦਰ ਤੇ ਪੰਜਾਬ ਨਾਲ ਪੱਖਪਾਤ ਕਰਨ ਦੇ ਇਲਜ਼ਾਮ ਲਗਾਏ ਨੇ। ਭਾਜਪਾ ਨੇ ਆਮ ਆਦਮੀ ਪਾਰਟੀ ਤੇ ਪਲਟਵਾਰ ਕੀਤਾ ਹੈ, ਕਿਹਾ ਕਿ ਮੌਨਸੂਨ ਦੀ ਤਿਆਰੀ ਦੀ ਥਾਂ ਆਮ ਆਦਮੀ ਪਾਰਟੀ ਲੁਧਿਆਣਾ ਚੋਣ 'ਚ ਹੀ ਰੁਚੀ ਰਹੀ। ਪੰਜਾਬ 'ਚ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਪੰਜਾਬ ਸਰਕਾਰ ਨੇ ਮੈਮੋਰੰਡਮ ਵੀ ਤਿਆਰ ਕੀਤਾ। ਪੰਜਾਬ ਸਰਕਾਰ ਨੇ 13,000 ਕਰੋੜ ਤੋਂ ਵੱਧ ਦੇ ਨੁਕਸਾਨ ਦਾ ਮੈਮੋਰੰਡਮ ਤਿਆਰ ਕੀਤਾ ਹੈ, ਜੋ ਹੁਣ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਭੇਜਿਆ ਜਾਏਗਾ। ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਭਾਜਪਾ ਆਮੋ ਸਾਹਮਣੇ ਹੈ। ਆਮ ਆਦਮੀ ਪਾਰਟੀ ਨੇ ਰਾਹਤ ਪੈਕੇਜ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਘੇਰਿਆ ਹੈ। ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਤੇ ਪੰਜਾਬ ਦੇ ਨਾਲ ਨਫ਼ਰਤ ਕਰਨ ਦਾ ਇਲਜ਼ਾਮ ਲਗਾਇਆ। ਆਪ ਆਗੂ ਨੀਲ ਗਰਗ ਨੇ ਕਿਹਾ ਕਿ ਪੰਜਾਬ 'ਚ ਹੜ੍ਹਾਂ ਕਾਰਨ ਇੰਨੀ ਤਬਾਹੀ ਮਚੀ, ਪਰ ਹੁਣ ਤੱਕ ਕੇਂਦਰ ਨੇ ਪੰਜਾਬ ਦੀ ਮਦਦ ਲਈ ਫੁੱਟੀ ਕੌਡੀ ਵੀ ਨਹੀਂ ਦਿੱਤੀ। ਪ੍ਰਧਾਨ ਮੰਤਰੀ ਪੰਜਾਬ ਆਏ ਤੇ ਫੋਟੋਆਂ ਖਿਚਵਾ ਕੇ ਚਲੇ ਗਏ। 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦੇ ਵੀ ਸਿਰਫ ਐਲਾਨ ਹੀ ਹੋਏ ਨੇ, ਹੁਣ ਤੱਕ ਇੱਕ ਪੈਸਾ ਨਹੀਂ ਆਇਆ। ਕੇਂਦਰੀ ਮੰਤਰੀ ਵੀ ਪੰਜਾਬ ਦੇ ਹਾਲਾਤ ਦੇਖਣ ਆਉਂਦੇ ਨੇ ਅਤੇ ਇਹ ਵੀ ਕਹਿ ਕੇ ਚਲੇ ਜਾਂਦੇ ਨੇ ਕਿ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਕੇਂਦਰ ਮਦਦ ਕਰੇਗੀ, ਪਰ ਹੁਣ ਤੱਕ ਇੱਕ ਪੈਸਾ ਨਹੀਂ ਦਿੱਤਾ। ਇਸ ਤੋਂ ਪਹਿਲਾਂ 20 ਸਰਕਾਰਾਂ ਦੇ ਉੱਤੇ ਇਹ ਤੁਹਮਤ ਲੱਗਦੀ ਰਹੀ ਹੈਗੀ ਹੈ ਕਿ ਕੇਂਦਰ ਦੀ ਸਰਕਾਰ ਪੰਜਾਬ ਦੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ, ਪਰ ਇੰਨੀ ਨਫ਼ਰਤ ਜਿਹੜੀ ਹੈ ਉਹ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ। ਮਤਲਬ ਇਸ ਹੱਦ ਤੱਕ ਨਫ਼ਰਤ ਹੈ ਕਿ 2.5 ਮਹੀਨੇ ਹੋ ਗਏ ਹੈ, ਫੁੱਟੀ ਕੌਡੀ ਤੱਕ ਜਿਹੜੀ ਹੈ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ। ਪ੍ਰਧਾਨ ਮੰਤਰੀ ਸਾਹਿਬ ਆਏ ਸੀ, 1600 ਕਰੋੜ ਰੁਪਏ ਦਾ ਸਿਰਫ ਐਲਾਨ ਕਰਕੇ ਗਏ ਆ। ਉਹ 1600 ਕਰੋੜ ਦਾ ਕੀ ਬਣਿਆ ਉਹ ਵੀ ਮੈਂ ਤੁਹਾਡੇ ਵਾਰਫਤ ਯਾਨੀ ਕਿ ਬਿਲਕੁਲ ਡਿਸਕਸ ਕਰਾਂਗਾ। ਤੇ ਉਸ ਤੋਂ ਪਹਿਲਾਂ ਸ਼ਿਵਰਾਜ ਚੌਹਾਨ ਜੀ ਜੋ ਖੇਤੀਬਾੜੀ ਮੰਤਰੀ ਹੈਗੇ ਆ, ਉਹ ਵੀ ਅੰਮ੍ਰਿਤਸਰ, ਕਪੂਰਥਲਾ ਤੇ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਆਏ ਸੀ। 17-18 ਕੈਮਰੇ ਉਹਨਾਂ ਦੇ ਨਾਲ ਸੀ, ਇੱਕ ਫੋਟੋ ਸੈਸ਼ਨ ਹੋਇਆ ਤੇ ਇੱਥੋਂ ਚੱਲਦੇ ਬਣੇ। ਸਿਰਫ ਆਉਂਦੇ ਆ, ਪੰਜਾਬ ਦੇ ਵਿੱਚ ਆਸ਼ਵਾਸਨ ਦਿੰਦੇ ਆ ਔਰ ਮੰਨਦੇ ਆ ਕਿ ਪੰਜਾਬ ਦਾ ਨੁਕਸਾਨ ਬਹੁਤ ਹੋਇਆ, ਪਰ ਪੰਜਾਬ ਨੂੰ ਅਸਲ ਦੇ ਵਿੱਚ ਦਿੰਦੇ ਫੁੱਟੀ ਕੌਡੀ ਵੀ ਨਹੀਂ ਹੈਗੀ। ਉਧਰ ਭਾਜਪਾ ਨੇ ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੇ ਪਲਟਵਾਰ ਕੀਤਾ। ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਹੜ੍ਹਾਂ ਦੇ ਲਈ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਅਸ਼ਵਨੀ ਸ਼ਰਮਾ ਨੇ ਇਲਜ਼ਾਮ ਲਗਾਇਆ ਕਿ ਹੜ੍ਹਾਂ ਨਾਲ ਨਜਿੱਠਣ ਲਈ ਸਰਕਾਰ ਦੀ ਕੋਈ ਤਿਆਰੀ ਨਹੀਂ ਸੀ। ਸਰਕਾਰ ਲੁਧਿਆਣਾ ਚੋਣਾਂ ਦੇ ਵਿੱਚ ਰੁਚੀ ਰਹੀ। ਜਨਤਾ ਨੂੰ ਸੱਚ ਪਤਾ ਚਲੇ ਕਿ ਪੰਜਾਬ 'ਚ ਜਿਹੜੇ ਹੜ੍ਹ, ਜਿਹੜੀ ਇਹ ਵਿਪਤਾ ਆਈ ਹੈ, ਇਹਦਾ ਅਸਲੀ ਦੋਸ਼ੀ ਕੌਣ ਹੈ। ਇੱਕ ਤਾਂ ਹੁੰਦਾ ਨਾ ਕਿ ਖਲਾਸੀ ਕਰਾਣੀ ਹੈ ਤੇ ਕਹਿ ਦਿਓ ਰੱਬ ਦਾ ਕਹਿਰ ਹੈ। ਇਹ ਚਾਰਜ ਸ਼ੀਟ ਪੜਨ ਤੋਂ ਬਾਅਦ ਤੁਹਾਨੂੰ ਲੱਗੇਗਾ ਕਿ ਇਹ ਰੱਬ ਦਾ ਨਹੀਂ, ਇਹ ਆਮ ਆਦਮੀ ਪਾਰਟੀ ਦੀ ਜਿਹੜੀ ਵਿਪਤਾ ਅਸੀਂ 3.5 ਸਾਲ ਆਪਣੇ ਪੱਲੇ ਪਾਈ ਸੀ ਉਹਦਾ ਕਹਿਰ ਹੈ। ਔਰ ਮਾਨਸੂਨ ਆਉਣ ਤੋਂ 6 ਮਹੀਨੇ ਪਹਿਲਾਂ ਇਹਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਨੇ ਉਹਦੀ ਤਿਆਰੀ ਨਹੀਂ ਕੀਤੀ। ਇਹ ਤੇ ਵਿਜੀ ਰਹੇ ਦਿੱਲੀ।
ਦਿੱਲੀ ਬਿਜੀ ਰਹੇ ਕੇਜਰੀਵਾਲ ਦੇ ਚੁਣਾਵ 'ਚ। ਕੇਜਰੀਵਾਲ ਦੇ ਚੁਣਾਵ ਤੋਂ ਬਾਅਦ ਇਹ ਚਲੇ ਗਏ ਲੁਧਿਆਣਾ ਦੇ ਚੁਣਾਵ 'ਚ। ਇਹ ਜਿਹੜੇ ਕੁਪ੍ਰਬੰਧ ਹੋਏ ਨੇ, ਇਹਦਾ ਖਮਿਆਜਾ ਪੰਜਾਬ ਭੁਗਤ ਰਿਹਾ। ਕੇਂਦਰ ਦੇ ਰਾਹਤ ਪੈਕੇਜ ਨੂੰ ਲੈ ਕੇ ਭੱਖੀ ਸਿਆਸਤ ਵਿਚਾਲੇ ਪੰਜਾਬ ਸਰਕਾਰ ਨੇ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੈਮੋਰੈਂਡਮ ਤਿਆਰ ਕੀਤਾ ਹੈ। ਪੰਜਾਬ ਸਰਕਾਰ ਨੇ 13,299 ਕਰੋੜ ਦੇ ਨੁਕਸਾਨ ਦਾ ਮੈਮੋਰੈਂਡਮ ਤਿਆਰ ਕੀਤਾ ਹੈ ਅਤੇ ਹੁਣ ਇਹ ਮੈਮੋਰੈਂਡਮ ਕੇਂਦਰ ਨੂੰ ਭੇਜਿਆ ਜਾਵੇਗਾ। ਮੁੱਖ ਸਕੱਤਰ KP ਸਿਨਹਾ ਨੇ ਮੈਮੋਰੈਂਡਮ ਨੂੰ ਅੰਤਿਮ ਰੂਪ ਦਿੱਤਾ ਹੈ। ਤੁਹਾਨੂੰ ਦੱਸੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕੇਂਦਰੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਹੋਈ ਸੀ ਤਾਂ ਇਸ ਦੌਰਾਨ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਮੈਮੋਰੈਂਡਮ ਤਿਆਰ ਕਰਕੇ ਭੇਜਣ ਨੂੰ ਕਿਹਾ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਇਸ ਨੂੰ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਭੇਜਣ ਦੀ ਤਿਆਰੀ ਕਰ ਲਈ ਹੈ। ਬਿਊਰੋ ਰਿਪੋਰਟ, ਪ੍ਰਾਈਮ ਏਸ਼ੀਆ TV। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਕੁਲਦੀਪ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਪ੍ਰਾਈਮ ਏਸ਼ੀਆ TV, ਤੁਹਾਡਾ ਆਪਣਾ, ਤੁਹਾਡੇ ਲਈ।